ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਪਹਿਲਾ ਆਈਕਨ। ਅੱਧੀ ਰਾਤ ਨੂੰ ਟਹਿਲ ਗਿਆ ਪੰਜਾਬ ਦਾ ਚਿਹਰਾ ਅੰਮ੍ਰਿਤਸਰ। ਦੱਸਿਆ ਜਾ ਰਿਹਾ ਕਿ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਪਹਿਲਾਂ ਲੋਕਾਂ ਨੂੰ ਲੱਗਾ ਕਿ ਕੋਈ ਨੀਵੇਂ ਜਹਾਜ਼ ਉੱਡੇ ਨੇ, ਜਿਸ ਦੇ ਚੱਲਦਿਆਂ ਲੋਕ ਦਹਿਸ਼ਤ 'ਚ ਘਰਾਂ ਤੋਂ ਬਾਹਰ ਆ ਗਏ। ਫਿਲਹਾਲ ਪੁਲਿਸ ਇਸ ਗੱਲ ਦਾ ਪਤਾ ਨਹੀਂ ਲਗਾ ਪਾਈ ਹੈ ਕਿ ਆਖਿਰਕਾਰ ਧਮਾਕਿਆਂ ਦੀ ਵਜ੍ਹਾ ਕੀ ਸੀ। ਹਿੰਦੀ ਜੋ ਆਜ ਰਾਤ ਤੋਂ ਅਭੀ ਬਲਾਸਟ ਕੀ ਤੋ ਆਵਾਜ਼ ਸੁਣਾਈ ਦੀ ਥੀ, ਐਸੀ ਸਾਰੇ ਤਾਂ ਸਭ ਤਰਫ ਹਮਨੇ ਚੈੱਕ ਕਰ ਲਿਆ, ਐਸਾ ਕੋਈ ਵੀ ਬਲਾਸਟ ਕਾ ਕੋਈ ਇਨਫੋਰਮੇਸ਼ਨ ਨਹੀਂ ਹੈ, ਸਭ ਤਰਫ ਸਭ ਠੀਕ ਹੈ, ਕਿਸੀ ਪ੍ਰਕਾਰ ਕਾ ਕੋਈ ਪੈਨਿਕ ਹੋਣੇ ਕੀ ਜ਼ਰੂਰਤ ਨਹੀਂ ਹੈ। ਮੇਰੇ ਅੰਮ੍ਰਿਤਸਰ ਵਾਸੀਓਂ ਕੋ ਸਭ ਕੋ ਇਹ ਅਪੀਲ ਹੈ ਕਿ ਸਭ ਤਰਫ ਸਭ ਠੀਕ ਹੈ। ਅਬ ਤੱਕ ਜਿਤਨੀ ਵੀ ਇਨਫੋਰਮੇਸ਼ਨ ਜਹਾਂ ਸੇ ਵੀ ਹਮਨੇ ਲੀ ਹੈ, ਸਭ ਤਰਫ ਸੇ ਹਮਕੋ ਇਹ ਪਤਾ ਚਲਾ ਹੈ ਕਿ ਕਹੀਂ ਵੀ ਕੋਈ ਐਸੀ ਕੋਈ ਵੀ ਗਲਤ ਕੋਈ ਐਸਾ ਕੋਈ ਬਲਾਸਟ ਵਾਲੀ ਚੀਜ਼ ਨਹੀਂ ਹੋਈ। ਤੋ ਸਰ ਯੇ ਪੈਨਿਕ ਕਿਸ ਬਾਤ ਕਾ, ਲੋਕ ਡਰੇ ਹੋਏ ਹੈ, ਦਹਿਸ਼ਤ ਹੈ ਕਿਸ ਯੇ ਤੋ ਚੀਜ਼ ਕੋ ਹਮ ਚੈੱਕ ਕਰ ਰਹੇ ਹੈ ਕਿ ਇਹ ਆਵਾਜ਼ ਹੋ ਸਕਤਾ ਹੈ ਕਿ ਜੋ ਸੁਪਰਸੋਨਿਕ ਜੈਟ ਹੋਤੇ ਹੈ ਉਨਕੀ ਬੂਮ ਕੀ ਆਵਾਜ਼ ਹੋ ਸਕਤੀ ਹੈ, ਲੇਕਿਨ ਅਭੀ ਇਸਕੋ ਚੈੱਕ ਕਰ ਰਹੇ ਹੈ, ਅਭੀ ਪ੍ਰੀਲਿਮਿਨਰੀ ਜੋ ਇਨਫੋਰਮੇਸ਼ਨ ਹੈ ਐਸੀ ਕੋਈ ਕਿਸੀ ਚੀਜ਼ ਕੀ ਹਮੇਂ ਕੋਈ ਬਲਾਸਟ ਕੀ ਇਨਫੋਰਮੇਸ਼ਨ।